भगवंत सिंह मान नूं इत्थे बुलाया सी, उन्होंने पत्र भेजिया, वो क्यों नहीं आए जां पत्र विच की लिखिया विखावांगा सारा कुछ। 18 तरीक का मैं समा दिना वा भगवंत सिंह मान नूं, मुख्यमंत्री पंजाब नूं, कि इत्थे पहुँच के सानू कारण दसो कि किहड़े कानून के तहत तुसीं यह बिल पास किया है, तुसीं साडे धार्मिक मसले विच दखल क्यों दिता। 18 तरीक नूं जे वह नहीं आउणगे जां साडी तसल्ली बख्श जवाब नहीं मिलेगा तो फिर जो पंथक रवायतों के मुताबिक वह भी कार्रवाई की जाऊगी। जिहड़ा सरबत खालसा होया सी उस विच बेशक सरबत खालसे ने यह जथेदार रद्द कर दिते सी और नवे जथेदार सिंह साहब भाई जगतार सिंह हवारा जिहड़े तिहाड़ जेल दे विच ने, सिंह साहब भाई बलजीत सिंह दादूवाल, सिंह साहब भाई अमरीक सिंह अजनाला ते दास, सानू तख्तां दी सेवा दित्ती गई सी ते जिहदे विचों दास नूं भाई जगतार सिंह हवारा दी गैर हाजरी विच सेवा दित्ती गई सी, जिहनूं मैं अज तक निभाउण दी कोशिश कर रहा हां। मैं आप संगतां नूं बेनती करनी चाहुंदा हाँ कि गल एकता दी है, गल खालसाई केसरी निशान साहब थले, श्री अकाल तख्त साहब सब थले, सारी सिख कौम नूं कठिया करन दी है और ये जिहदे भी सिख दे मूँह दे अगे मैक आउंदा ना उत्थे संगत 500 की गिनती विच बैठी होवे, 5000 की गिनती विच बैठी होवे, 5 लख की गिनती विच बैठी होवे, सारे गल कहिंदे ने कि एकता होनी चाहीदी है। 6 जून नूं जदों दास इत्थे घल्लूघारे हफ्ते विच कौम दे नां संदेश देण वास्ते पहुंचिया, बेशक साडे नाल ਉਹ ਵਿਹਾਰ ਨਹੀਂ ਕੀਤਾ ਜਾਂਦਾ ਜਿਹੜਾ ਸਿੱਖਾਂ ਨਾਲ ਕੀਤਾ ਜਾਂਦਾ, ਪਰ ਜਿਹੜੇ ਸੰਦੇਸ਼ 2 ਇੱਥੇ ਹੋਏ ਸੀ ਉਹ ਵੀ ਏਕਤਾ ਦੇ ਸੰਬੰਧ ਵਿੱਚ ਮੇਰੇ ਵੱਲੋਂ ਵੀ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਵੱਲੋਂ ਵੀ। ਸਿੱਖਾਂ ਦੀਆਂ ਆਵਾਜ਼ਾਂ ਮੇਰੇ ਕੰਨ ਵਿੱਚ ਤੁਰਿਆ ਜਾਂਦੀਆਂ ਪਈਆਂ ਸੀਗੀਆਂ ਕਿ ਤੁਸੀਂ ਜਥੇਬੰਦੀਆਂ ਸੰਗਤ ਦੀ ਏਕਤਾ ਦੀ ਗੱਲ ਕਰਦੇ ਹੋ, ਤੁਸੀਂ ਪਹਿਲਾਂ ਜਥੇਦਾਰ ਤਾਂ ਇਕੱਠੇ ਹੋ ਲਓ। ਇਸ ਗੱਲ ਨੇ ਮੇਰੇ ਮਨ ਦੇ ਅੰਦਰ ਇੱਕ ਬਹੁਤ ਵੱਡਾ ਜ਼ਖਮ ਕਰ ਦਿੱਤਾ, ਬੜੀ ਪੀੜ ਪੈਦਾ ਕੀਤੀ ਅਤੇ ਮੈਂ ਸੋਚ ਲਿਆ ਕਿ ਨੀਵੇਂ ਸੋ ਗਵਰਾ ਹੋਏ ਕਿ ਕਿਉਂ ਨਾ ਅਸੀਂ ਏਕਤਾ ਦੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਰੀਏ। ਮੈਂ ਬੜੀ ਨਿਮਰਤਾ ਦੇ ਨਾਲ ਚਿੱਠੀ ਲਿਖੀ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਕਿ ਆਪਾਂ ਬੈਠ ਕੇ ਪੰਥ ਅਤੇ ਕੌਮ ਦੇ ਭਲੇ ਲਈ ਆਪਾਂ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਨੂੰ ਆਜ਼ਾਦ ਹਸਤੀ ਨੂੰ ਕਾਇਮ ਕਰਨ ਵਾਸਤੇ ਆਪਾਂ ਕੋਈ ਗੱਲਬਾਤ ਕਰੀਏ। ਉਹ ਵੀ ਮੈਨੂੰ ਟਾਈਮ ਨਹੀਂ ਦੇ ਸਕੇ। ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਮੈਂ ਨਿਮਰਤਾ ਸਹਿਤ 5 ਸਿੰਘ ਵੀ ਭੇਜੇ, ਚਿੱਠੀ ਵੀ ਭੇਜੀ, ਉਹ ਵੀ ਮੈਨੂੰ ਟਾਈਮ ਨਹੀਂ ਦੇ ਸਕੇ। ਫਿਰ ਮੈਂ ਸੋਚਿਆ ਕਿ ਹੁਣ ਕੀ ਕਰਾਂ, ਫਿਰ ਮੈਂ ਆਪਣੀ ਬੁੱਧੀ ਦੇ ਮੁਤਾਬਕ ਟਾਈਮ ਦੇ ਤਾ ਕਿ ਅਸੀਂ 29 ਜੁਲਾਈ ਨੂੰ ਸਿੰਘ ਸਾਹਿਬ ਜੀ ਉੱਥੇ ਆਵਾਂਗੇ, ਤੁਸੀਂ ਉੱਥੇ ਆਓ, ਆਪਾਂ ਬੈਠ ਕੇ ਪੰਥ ਦੇ ਮਸਲੇ 'ਤੇ ਵਿਚਾਰ ਕਰੀਏ, ਪਰ ਨਹੀਂ ਆਏ। ਫਿਰ 9 ਅਗਸਤ ਦਾ ਟਾਈਮ ਦਿੱਤਾ, ਜੋ ਅੱਜ ਦਾ ਟਾਈਮ ਆ, ਉਹ ਨਹੀਂ ਆਏ। ਮੈਨੂੰ ਨਹੀਂ ਪਤਾ ਕਿਉਂ ਆਏ, ਮੈਂ ਨਾ ਉਹਨਾਂ ਨੂੰ ਮਾੜਾ ਕਹਾਂ ਨਾ ਮੈਂ ਕਹਿਣਾ, ਪਰ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਮੇਨ ਗੱਲ ਆ, ਮੈਂ ਅਰਦਾਸ ਕਰ ਚੁੱਕਾ ਸੀ ਕਿ ਸੱਚੇ ਪਾਤਸ਼ਾਹ ਜੇ ਸਾਡੇ 2 ਜਥੇਦਾਰਾਂ ਵਿੱਚ ਏਕਤਾ ਹੋ ਜਾਵੇ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਣ ਜਾਣ ਅਤੇ ਆਹ ਜਿਹੜਾ ਸਰੋਪਾ ਵਾ ਨਾ, ਮੈਂ ਆਪਣਾ ਅਹੁਦਾ ਛੱਡ ਕੇ ਗਿਆਨੀ ਰਘਬੀਰ ਸਿੰਘ ਦੇ ਗੱਲ ਦੇ ਵਿੱਚ ਪਾ ਆਉਣਾ। ਆਹ ਮੈਂ ਲੈ ਕੇ ਆਇਆ ਸੀ ਘਰੋਂ ਸਾਧ ਸੰਗਤ ਜੀ, ਮੈਂ ਕੋਈ ਉੱਤੋਂ ਉੱਤੋਂ ਨਹੀਂ ਜੇ ਕਰਦਾ, ਆਹ ਸਰੋਪਾ ਮੈਂ ਇਹਨਾਂ ਦੇ ਗੱਲ ਵਿੱਚ ਪਾ ਕੇ ਜਾਣਾ ਸੀ, ਇਹਨਾਂ ਦਾ ਮਾਣ ਸਨਮਾਨ ਕਰਕੇ ਜਾਣਾ ਸੀ ਔਰ ਇਹ ਵੀ ਕਹਿ ਕੇ ਜਾਣਾ ਸੀ ਕਿ ਜਥੇਦਾਰ ਜੀ ਦਿਨੇ ਜਾਂ ਰਾਤੀ ਜਿਹੜਾ ਵੀ ਹੁਕਮ ਲਾਓਗੇ ਫਿਰ ਦੇ ਕੇ ਨਿਭਾ ਦੇਵਾਂਗੇ। ਪਰ ਬੜੇ ਅਫਸੋਸ ਦੀ ਗੱਲ ਹੈ, ਕੌਮ ਦੀ ਮਾੜੀ ਕਿਸਮਤ ਸਮਝ ਲਓ ਜਾਂ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਗਿਆਨੀ ਜੀ ਨਹੀਂ ਆਏ। ਮੈਂ ਚਾਹੁੰਦਾ ਵਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਸਰਬ ਉੱਚ ਜਿਹੜਾ ਹੈਗਾ ਵਾ,
ਉਹਦੇ ਦੁਆਲੇ ਸਾਰੀ ਕੌਮ ਨੂੰ ਝੁਕਣਾ ਚਾਹੀਦਾ, ਨਾ ਕਿ ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਸੰਦੇਸ਼ ਦੇਵੇ, ਆਦੇਸ਼ ਦੇਵੇ ਜਾਂ ਹੁਕਮਨਾਮਾ ਜਾਰੀ ਕਰੇ ਤੇ ਪੱਗ ਬੰਨਣ ਵਾਲਾ ਸਿੱਖ ਉਹਨੂੰ ਗਦਾਰ ਕਵੇ, ਉਹਨੂੰ ਕੁੱਤਾ ਕਵੇ, ਉਹਨੂੰ ਬਿੱਲਾ ਕਵੇ। ਇਹ ਗੱਲਾਂ ਇਹ ਕੌਮ ਦੇ ਹਿੱਤ ਵਿੱਚ ਨਹੀਂ। ਅੱਜ ਕੌਮ ਦੀ ਵੱਡੀ ਲੜਾਈ ਸਾਨੂੰ ਆਪਣੀ ਕੌਮ ਦੇ ਦੁਸ਼ਮਣਾਂ ਨਾਲ, ਸਰਕਾਰਾਂ ਨਾਲ, ਏਜੰਸੀਆਂ ਨਾਲ ਲੜਨੀ ਪੈਣੀ ਆ। ਉਹ ਇਕੱਲਾ ਬੰਦਾ ਨਹੀਂ ਲੜ ਸਕਦਾ, ਉਹ ਸੰਗਤ ਦੀ ਕਿਰਪਾ ਨਾਲ ਲੜੀ ਜਾ ਸਕਦੀ ਆ। ਪਰ ਜੋ ਇਹਨਾਂ ਨੇ ਅੱਜ ਸਾਡੇ ਨਾਲ ਵਿਹਾਰ ਕੀਤਾ ਵਾ, ਉਹ ਇਹਨਾਂ ਨੂੰ ਸਲਾਮਤ। ਪਰ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ, ਜਿਹੜਾ ਮੈਂ ਬਰਗਾੜੀ ਗੱਲ ਕਹਿ ਕੇ ਉੱਠਿਆ ਸੀ ਨਾ, ਕਿ ਸਰਕਾਰ ਆਈ ਆ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ, ਕਹਿਣ ਉਹਨਾਂ ਆ ਕੇ ਕਿਹਾ ਕਿ ਅਸੀਂ ਸਾਰੇ ਮਸਲੇ ਹੱਲ ਕਰਾਂਗੇ, ਅਸੀਂ ਉਹਨਾਂ ਨੂੰ ਦਿੱਤਾ ਮੌਕਾ, ਵਿਸ਼ਵਾਸ ਕੀਤਾ, ਅਸੀਂ ਸਰਕਾਰ 'ਤੇ ਵਿਸ਼ਵਾਸ ਕਰਦੇ ਹਾਂ। ਪਰ ਜੇ ਸਰਕਾਰ ਨੇ ਉਹ ਕੰਮ ਨਾ ਕੀਤਾ, ਅਸੀਂ ਇਹ ਮੋਰਚਾ ਹੁਣ ਬੈਠ ਕੇ ਨਹੀਂ ਲਾਵਾਂਗੇ, ਇਹ ਸੜਕਾਂ 'ਤੇ ਜਾਊਗਾ। ਮੈਂ ਸਿੱਖ ਸੰਗਤਾਂ ਵਿੱਚ ਜਾ ਰਿਹਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਔਰ ਇਹਦੀ ਤਰੀਕ ਆਉਣ ਵਾਲੇ ਸਮੇਂ ਵਿੱਚ ਦੇਵਾਂਗੇ।